ਇੰਡੀਅਨ ਨੈਸ਼ਨਲ ਟਰੇਡ ਯੂਨੀਅਨ ਕਾਂਗਰਸ ਪਾਰਟੀ ਪੰਜਾਬ ਪ੍ਰਧਾਨ ਹਰਕ੍ਰਿਸ਼ਨਜੀਤ ਵੱਲੋਂ ਤਰਨ ਤਾਰਨ ਦੇ ਕਸਬਾ ਸ਼ੇਰੋ ਵਿਖੇ ਮਨਜੀਤ ਸਿੰਘ ਸਾਨੂ ਨੂੰ ਤਰਨ ਤਾਰਨ ਜ਼ਿਲ੍ਹਾ ਇੰਡੀਅਨ ਨੈਸ਼ਨਲ ਟਰੇਡ ਯੂਨੀਅਨ ਕਾਂਗਰਸ ਪਾਰਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ। ਪੰਜਾਬ ਪ੍ਰਧਾਨ ਦਾ ਬਹੁਤ ਧੰਨਵਾਦ ਕਰਦਾ ਜਿਹਨਾਂ ਨੇ ਮੈਨੂੰ ਇਹ ਯੋਗ ਸਮਝਿਆ ਵਾ। ਤਰਨ ਤਾਰਨ ਜ਼ਿਲ੍ਹੇ ਜ਼ਿੰਮੇਵਾਰੀ ਮਿਲੀ ਮੈਨੂੰ, ਇਹ ਮੈਂ ਤਹਿ ਦਿਲੋਂ ਨਿਭਾਵਾਂਗਾ। ਹਾਂਜੀ ਜ਼ਰੂਰ। ਸਟੇਟ ਪ੍ਰੈਜ਼ੀਡੈਂਟ ਅੱਜ ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਮਨਜੀਤ ਸਿੰਘ ਸੋਨ ਜੀ ਨੂੰ ਡਿਸਟ੍ਰਿਕਟ ਪ੍ਰਧਾਨ ਲਗਾਇਆ ਹੈ ਅਤੇ ਮੇਰੀ ਇਹੀ ਆਸ ਆ ਕਿ ਇਹ ਵੀਰ ਵੱਧ ਤੋਂ ਵੱਧ ਨਾਲ ਆਪਣੀ ਟੀਮ ਜੁੜੇਗਾ। ਅਤੇ ਮੇਰੀ ਇੱਕ ਹੋਰ ਮਤਲਬ ਉਮੀਦ ਹੈ ਕਿ ਇੱਕ ਯੂਥ ਨੂੰ ਅੱਗੇ ਲੈ ਕੇ ਆਈਏ ਤਾਂ ਜੋ ਅਸੀਂ ਜਿਹੜੇ ਯੂਥ ਸਾਡਾ ਗਲਤ ਕੰਮਾਂ ਵੱਲ ਤੁਰਿਆ ਵਾ ਉਹਨੂੰ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਕੱਟੇ। ਇਸ ਕਰਕੇ ਅਸੀਂ ਜਿਹੜੇ ਯੂਥ ਦੇ ਵਿੱਚ ਡਿਸਟ੍ਰਿਕਟਾਂ ਦੇ ਵਿੱਚ ਯੂਥ ਦੇ ਬੰਦੇ ਲਾ। ਤਰਨ ਤਾਰਨ ਤੋਂ ਵਿਜੇ ਕੁਮਾਰ ਦੀ ਰਿਪੋਰਟ, ਚੈਨਲ 2।